इंडिया न्यूज़। रोपड़ तो भी खबर आ रही है, खेतों च फिलहाल नगर कौंसल का गंदा पानी जा रहा है, जिदे करके उपजाऊ जड़ी जमीन है वो खासी ज़्यादा खराब होंगी नज़र आ रही है। दलदल बन रही है किसानों की उपजाऊ जमीन, किसान ने प्रशासन के खिलाफ रोस जताया तो दलदल बन रही है किसानों दिया जमीन, क्योंकि गंदा पानी जाने नाल उपजाऊ क्षमता पर भी खास असर पैंदा है, तो जो कोई फसल भी पैदा होंदी है तो उसके नाल आम लोगों को खाने वाले लोगों को बीमारियों का किते ना किते खतरा रहता है, कैंसर वर्गी बीमारियां भी लगदियां ने। दलदल बन रहा है किसानों दियां जमीना दा हाल तुहानू असीं विखा रहे हां, ते खेतां विच नगर कौंसल दा गंदा पानी जा रहा है, सिवर तो लैके फैक्ट्रियां तक तो लैके हर किसी दा जिहड़ा पानी है नगर कौंसल दा ये गंदा पानी है जिहड़ा है वो लगातार खेतों को खराब कर रहा है। दलदल खेत बनते नज़र आ रहे हैं, उपजाऊ जमीन जड़िया ने वो किसानों दियां खराब हो रही हैं, किसान खासे परेशान ने। तो दूजे पासे तस्वीर तुहानू विखा दिंदे हां असीं किवें नगर कौंसल का पानी जड़ा है वह खराब कर रहा है फसलों नू, हालांकि झोने की फसल की जड़ी क्रॉप है उन्हें कट लिता गया है, पर उस तो बाद पराली नू भी निपड़े चढ़ाना सी साडे किसानां ने, पर उस तो बाद तुसीं वेख सकदे एक्सक्लूसिव तस्वीर, किसान खासे परेशान ने। हुण ये जमीन पर किस तरह खेती हो सकती है वड्डा सवाल है, तो नगर कौंसल भी पला झाड़ता नज़र आ रहा है, दलदल बनता है पूरा खेत, तुसीं वेख सकदे हो किसान का खेत किवें दलदल बनया होया है, जिथे भी नज़र दौड़ाओ उत्थे दलदल ही दलदल तुहानू नज़र आवेगी। एक्सक्लूसिव तस्वीर तुसीं वेख सकते हो रोपड़ दियां तस्वीर, खेतों च किवें नगर कौंसल का गंदा पानी परेशान कर रहा है आम किसानों को। सज्जन सैनी साडे पत्रकार भी मौजूद ने, सज्जन ये फिलहाल रोपड़ के किहड़े पिंड की असीं तस्वीर वेख रहे हैं तो किन्ना का नुकसान होया है? जी अमर, ये रोपड़ आई आई टी जी मुख्य जिहड़ा है एक एजुकेशन संस्था उच्च जी है संस्था वो बिल्कुल ऑपोजिट पिंड फूल पै जाता जिथे हड़ां की काफ़ी मार पई सी किसानों जी है पहला भी, तो नगर कौंसल वालों जिहड़ा है पानी छड्डिया जा रहा है गंदा, वो पानी जिहड़ा पूरा किसानों के खेतों में खड़न करके पहला तो 60 एकड़ के करीब झोना खराब हो चुका है किसानों का, तो हुण कणक बीजण का कोई जिहड़ा है पता नहीं, क्योंकि पूरी दलदल बन चुकी है जमीन, किसान लगातार विरोध कर रहे हैं। किसानों का एक कहना है कि 2 महीने पहले उन्होंने डिप्टी कमिश्नर रूपनगर को मांग पत्र दिया कि उनकी समस्या का हल किया जाए, परंतु अज तक जी है समस्या का कोई हल नहीं किया, जिस तो बाद किसानों ने प्रशासन के खिलाफ नगर कौंसल के खिलाफ नारेबाजी की, चेतावनी दी कि अगर जल्दी हल ना किया गया तो सड़क जाम करनी। सज्जन डीसी का तुम जिक्र किया, उन्होंने भी शिकायत की गई, ये डीसी साहबान की नलायकी कहे कि इस पर कोई एक्शन नहीं लिया गया, या फिर इस पानी को कड़न लई तां कुछ ना कुछ कर सकते सी, पर किसानों की जमीन बारे भी जानना चाहवागा मैं, ये तस्वीर च असी वेख पा रहे 7 एकड़ की जमीन प्रभावित हुई है या फिर होर ज़्यादा किसान भी यदि चपेट च आए ने? अमर सॉरी, मैं थोड़ी जी 60 एकड़ 60 एकड़ जमीन जी हैगी किसानों की प्रभावित हुई है, ਉਹਦੇ ਵਿੱਚ ਗੱਲ ਇਹ ਦੱਸਣਾ ਚਾਹਾਂਗੀ ਕਿ ਅਕਾਲੀ ਜਿਹੜੀ ਹੈਗੀ ਸਰਕਾਰ ਦੇ ਸਮੇਂ ਕਿ ਜਿਹੜਾ ਸੀਵਰੇਜ ਟ੍ਰੀਟਮੈਂਟ ਪਲਾਂਟ ਤੇ ਕਰੀਬ 56 ਕਰੋੜ ਰੁਪਈਆ ਜਿਹੜਾ ਖਰਚਿਆ ਗਿਆ ਸੀਗਾ, ਪਰੰਤੂ ਉਸਨੂੰ ਜਿਹੜਾ ਹੈਗਾ ਇੱਕ ਤਰੀਕੇਬੱਧ ਜਿਹੜੀ ਹੈਗੀ ਨਾ ਚਲਾਣ ਕਰਕੇ ਪਾਣੀ ਟ੍ਰੀਟ ਨਹੀਂ ਹੋ ਰਿਹਾ ਪ੍ਰੋਪਰ, ਜਿਹੜਾ ਰਾਤ ਸਮੇਂ ਜਿਹੜਾ ਸੂਤਰਾਂ ਤੋਂ ਪਤਾ ਲੱਗਿਆ ਕਿ ਰਾਤ ਨੂੰ ਜਿਹੜਾ ਹੈਗਾ ਪਾਣੀ ਬਿਨਾਂ ਟ੍ਰੀਟ ਕੀਤੇ ਜਿਹੜਾ ਹੈਗਾ ਅੱਗੇ ਖੇਤਾਂ ਦੇ ਵਿੱਚ ਛੱਡ ਦਿੱਤਾ ਜਾਂਦਾ, ਜਿਹੜਾ ਪਾਣੀ ਲੋਕਾਂ ਦੀਆਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾ ਕੇ। सज्जन ये जिहड़ा पानी है ये खासा नुकसानदायक है, एक तो उपजाऊ क्षमता ये घट होगी, जे कुछ उग भी गया तो जिहड़े लोग ये फसलों नू खाउणगे उन्हां नू कैंसर वर्गियां गंभीर बीमारियां हो सकदियां ने। बिल्कुल जी, पानी जिहड़ा हैगा बड़ा खतरनाक है, क्योंकि शहर दे जिहड़े जिन्नियां दुकानां हैगियां वाला दुकानां बैटरियां दीआं जिहड़ियां गल कीती जावे कैमिकल जिहड़े हैगे तेजाब हैगे इहदे विच मतलब बड़े जहरीले तेजाब उह पानी दे विच मिल के आउंदे आ, ਤੇ ਉਹੀ ਜਿਹੜਾ ਪਾਣੀ ਅੱਗੇ ਫਸਲਾਂ ਨੂੰ ਵੀ ਅੱਗ ਲੱਗਦਾ ਤਾਂ ਨੈਚੁਰਲੀ ਜਿਹੜੇ ਹੈਗੇ ਉਹ ਫਸਲਾਂ ਨੂੰ ਜਿਹੜੇ ਹੈਗੇ ਕਣਕ ਹੋਵੇ ਆ ਸਬਜ਼ੀਆਂ ਹੋਵੇ ਖਾਣਗੇ ਤਾਂ ਉਹ ਬਿਮਾਰੀਆਂ ਦਾ ਸ਼ਿਕਾਰ ਹੋਣਗੇ। ਠੀਕ ਹੈ, ਧੰਨਵਾਦ ਤੁਹਾਡਾ ਸੱਜਣ ਸੈਣੀ, ਸਾਡੇ ਪੱਤਰਕਾਰ ਰੋਪੜ ਤੋਂ ਜਾਣਕਾਰੀ ਦੇ ਰਹੇ ਸੀ, ਤੇ ਫਿਲਹਾਲ ਖਾਸਾ ਨੁਕਸਾਨ ਹੋਇਆ ਤੇ ਦੂਜੇ ਪਾਸੇ ਨਗਰ ਕੌਂਸਲ ਇਸ ਪੂਰੇ ਮਾਮਲੇ ਤੇ ਪੱਲਾ ਝਾੜਦਾ ਨਜ਼ਰ ਆ ਰਿਹਾ ਹੈ ਡੀਸੀ ਸਣੇ। ਨਗਰ ਕੌਂਸਲ ਰੋਪੜ ਦੇ ਪਾਣੀ ਇੱਥੇ ਆਉਂਦਾ ਜੀ, ਉਹ ਪਾਣੀ ਦਾ ਆਉਣ ਕਰਕੇ ਸਾਡੇ 50-60 ਕਿੱਲੇ ਮਰ ਗਏ, ਇੱਥੇ ਕਣਕ ਸਾਡੀ ਜੀਰੀ ਮਰ ਗਈ, ਸਾਡੇ ਹੁਣ ਕਣਕ ਵੀ ਬੀਜ ਹੋਣੀ, ਸਾਡਾ ਜ਼ਿਮੀਂਦਾਰਾਂ ਦਾ ਗੁਜ਼ਾਰਾ ਇਹਨਾਂ ਦੇ ਉੱਪਰ ਆ, ਸਾਡੇ ਜ਼ਿਮੀਂਦਾਰ ਅੱਗੇ ਖੁਦਕੁਸ਼ੀ ਕਰ ਰਹੇ ਆ, ਹੋਰ ਕਰਨਗੇ ਸਾਡੀ ਪ੍ਰਸ਼ਾਸਨ ਨੂੰ, ਅਸੀਂ 2-2.5 ਮਹੀਨੇ ਹੋ ਗਏ ਪਹਿਲਾਂ ਅਪੀਲ ਦਿੱਤੀ ਸੀ ਸਾਡੀ, ਅੱਜ ਕਿਸੇ ਨੇ ਸੁਣੀ, ਇਸ ਕਰਕੇ ਅਸੀਂ ਅੱਜ ਨਾਅਰੇਬਾਜ਼ੀ ਕਰਦੇ ਹਾਂ, ਜੇ ਸਾਨੂੰ ਅੱਜ ਇਹਦਾ ਸਾਡਾ ਹੱਲ ਨਾ ਕੱਢਿਆ ਗਿਆ ਸਾਨੂੰ ਹੋਰ ਵੀ
ਘੱਟ ਤਿੱਖਾ ਕਰਨਾ ਪਊਗਾ, ਸਾਨੂੰ ਸੜਕਾਂ ਜਾਮ ਕਰਨੀ ਪਊਗੀਆਂ ਜੀ। ਇੱਦਾਂ ਹੈ ਜੀ ਕਿ ਸਾਡਾ ਜਿਹੜਾ ਜਿੰਨਾ ਵੀ ਐਸ ਟੀ ਪੀ ਦਾ ਟ੍ਰੀਟਡ ਪਾਣੀ ਹੈਗਾ, ਟ੍ਰੀਟਡ ਪਾਣੀ ਦੀ ਸਾਰੀ ਜਿਹੜੀ ਰਿਸਪੋਂਸੀਬਿਲਟੀ ਹੈਗੀ ਆ ਉਹ ਸੋਇਲ ਕੰਜ਼ਰਵੇਸ਼ਨ ਡਿਪਾਰਟਮੈਂਟ ਦੀ ਹੈ, ਕਿ ਉਹਨਾਂ ਨੇ ਮਤਲਬ ਜਿਹੜਾ ਇਹ ਹੈ ਆਪਣਾ ਕਿਸਾਨਾਂ ਨੂੰ ਪਾਈਪਲਾਈਨ ਪਾ ਕੇ ਉਹਨਾਂ ਨੂੰ ਇਰੀਗੇਸ਼ਨ ਪਰਪਜ਼ ਵਾਸਤੇ ਜਿਹੜਾ ਹੈਗਾ ਉਹਨਾਂ ਦੇ ਖੇਤਾਂ ਤੱਕ ਪਹੁੰਚਾਉਣਾ ਹੈ। ਅਤੇ ਸਾਡੇ ਇੱਥੇ 3 ਪਲਾਂਟ ਚੱਲਦੇ ਆ, ਜਿਹਦੇ ਵਿੱਚੋਂ ਸਦਾਵਰਤ ਅਤੇ 2 ਐੱਮ ਐੱਲ ਡੀ ਦਾ ਪਲਾਂਟ ਹੈਗਾ, ਰਸੂਲਪੁਰ ਦੇ ਵਿੱਚ 2.5 ਐੱਮ ਐੱਲ ਡੀ ਦਾ ਪਲਾਂਟ ਹੈਗਾ, ਜਿਹਦੇ ਵਿੱਚ ਉਹ ਆਲਰੇਡੀ ਇਹਨਾਂ ਨੂੰ ਸਪਲਾਈ ਦੇ ਰਹੇ ਆ ਇਰੀਗੇਸ਼ਨ ਵਾਸਤੇ ਕਿਸਾਨਾਂ ਦੀ ਜ਼ਮੀਨਾਂ ਵਾਸਤੇ। ਅਤੇ ਬੜੀ ਹਵੇਲੀ ਦੇ ਵਿੱਚ ਉਹਨਾਂ ਨੇ 1 ਕਿਲੋਮੀਟਰ ਦੀ ਲਾਈਨ ਜਿਹੜੀ ਹੈਗੀ 1 ਕਰੋੜ ਦੀ ਲਾਗਤ ਦੇ ਨਾਲ ਐਸਟੀਮੇਟ ਬਣਿਆ ਪਿਆ, ਜਿਨ੍ਹਾਂ ਦੀ ਫੰਡਾਂ ਦੀ ਘਾਟ ਕਾਰਨ ਉਹਨਾਂ ਦਾ ਇਹ ਜਿਹੜਾ ਕੰਮ ਸਿਰੇ ਨਹੀਂ ਚੜ੍ਹ ਰਿਹਾ, ਅਤੇ ਉਹ ਫੁੱਲ ਡਰੇਨ ਤੱਕ ਜਿਹੜੀ ਹੈਗੀ ਉਹਨਾਂ ਨੇ ਲਾਈਨ ਪਾ ਕੇ ਦੇਣੀ ਹੈ। ਟ੍ਰੀਟਮੈਂਟ ਪਲਾਂਟ ਤੋਂ ਪਾਣੀ ਜਾ ਰਿਹਾ, ਇਹਦੇ ਨਾਲ ਨਗਰ ਕੌਂਸਲ ਦਾ ਕੋਈ ਸਿੱਧੇ ਤੌਰ 'ਤੇ ਸੰਬੰਧ ਨਹੀਂ ਹੈ, ਕਿਉਂਕਿ ਸਾਰਾ ਜਿਹੜਾ ਕੰਮ ਹੈ ਇਹ ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਨੇ ਕਰਨਾ ਹੁੰਦਾ, ਔਰ ਨਗਰ ਕੌਂਸਲ ਕੋਲ ਨਾ ਤਾਂ ਇੰਨੇ ਫੰਡ ਹੁੰਦੇ ਆ ਨਾ ਹੀ ਕੋਈ ਇੰਨੇ ਸਾਧਨ ਹੁੰਦੇ ਆ। ਇਹ ਪਹਿਲਾਂ ਸੋਇਲ ਕੰਜ਼ਰਵੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ ਉਹਨਾਂ ਨੇ ਵੀ 1.25 ਕਰੋੜ ਸਮਥਿੰਗ ਕੋਈ ਇਸ ਤਰ੍ਹਾਂ ਦਾ ਪ੍ਰੋਜੈਕਟ ਬਣਾ ਕੇ ਸਰਕਾਰ ਨੂੰ ਭੇਜਿਆ ਹੋਇਆ, ਅਤੇ ਉਹ ਜਦੋਂ ਤੱਕ ਪੈਸਾ ਨਹੀਂ ਆਉਂਦਾ ਉਦੋਂ ਤੱਕ ਮੈਂ ਸਮਝਦਾ ਨਾ ਤਾਂ ਪ੍ਰਸ਼ਾਸਨ ਕੁਛ ਕਰ ਸਕਦਾ ਨਾ ਅਸੀਂ ਕੁਛ ਕਰ ਸਕਦੇ ਹਾਂ। ਔਰ ਮੈਂ ਪੰਜਾਬ ਸਰਕਾਰ ਤੋਂ ਬਿਲਕੁਲ ਉਹਨਾਂ ਦੀ ਜ਼ਿਮੀਂਦਾਰਾਂ ਦੀ ਮੰਗ ਦੇ ਨਾਲ ਸਹਿਮਤ ਹਾਂ, ਔਰ ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਵਿਕਾਸ ਦੇ ਫੋਕੀਆਂ ਗੱਲਾਂ ਕਰਨ ਨਾਲੋਂ ਇਹੋ ਜਿਹੇ ਜਿਹੜੇ ਜ਼ਰੂਰੀ ਕੰਮ ਨੇ ਇਹਨਾਂ ਨੂੰ ਪਹਿਲ ਦਿਓ, ਔਰ ਜਿਹੜਾ ਲੋਕਾਂ ਦਾ ਨੁਕਸਾਨ ਹੋ ਰਿਹਾ ਉਹ ਤਾਂ ਹੀ ਉਹਦਾ ਹੱਲ ਹੋਏਗਾ ਕਿ ਇਸ ਪਾਣੀ ਨੂੰ ਪ੍ਰੋਪਰ ਜਿਹੜਾ ਮੈਨੇਜ ਕਰਕੇ ਭਾਵੇਂ ਉਹ ਆਈ ਆਈ ਟੀ ਨੂੰ ਦਿੱਤਾ ਜਾਵੇ। ਆਈ ਆਈ ਟੀ ਕੋਲ ਵੀ 500 ਏਕੜ ਜ਼ਮੀਨ ਹੈ ਔਰ ਆਈ ਆਈ ਟੀ ਬਿਲਕੁਲ ਉੱਥੇ ਨੇੜੇ ਪੈਂਦੀ ਹੈ, ਚਾਹੇ ਤਾਂ ਉਹਨਾਂ ਨੂੰ ਗਾਰਡਨਿੰਗ ਵਾਸਤੇ ਉੱਥੇ ਉਹਨਾਂ ਦੀ ਖੇਤੀਬਾੜੀ ਵਾਸਤੇ ਦਿੱਤਾ ਜਾਵੇ, ਚਾਹੇ ਇਹਨੂੰ ਜਿਹੜਾ ਹੈਗਾ ਦਰਿਆ 'ਚ ਭੇਜਿਆ ਜਾਵੇ, ਜੋ ਵੀ ਠੀਕ ਸਮਝਦਾ ਪੋਲਿਊਸ਼ਨ ਬੋਰਡ ਜਾਂ ਐਡਮਿਨਿਸਟ੍ਰੇਸ਼ਨ ਉਹ ਪਾਣੀ ਦਾ ਹੱਲ ਹੋਣਾ ਚਾਹੀਦਾ। ਹਰ ਤਰ੍ਹਾਂ ਦੇ ਹੱਡੀਆਂ, ਜੋੜਾਂ ਅਤੇ ਰੀੜ੍ਹ ਦੀ ਹੱਡੀ ਦੀ ਬਿਮਾਰੀਆਂ ਦਾ ਇਲਾਜ ਵਿਦੇਸ਼ਾਂ ਤੋਂ ਮਾਹਿਰ ਡਾਕਟਰਾਂ ਵੱਲੋਂ ਅੰਤਰਰਾਸ਼ਟਰੀ ਪੱਧਰ ਦੀ ਤਕਨੀਕ ਨਾਲ ਕੀਤਾ ਜਾਂਦਾ ਹੈ। ਸੰਪਰਕ ਕਰੋ ਐਨ ਕੇ ਅਗਰਵਾਲ ਜੁਆਇੰਟ ਐਂਡ ਸਪਾਈਨ ਸੈਂਟਰ, BRS ਨਗਰ, ਲੁਧਿਆਣਾ, 9709663359।